السلام علیکم ورحمت اللہ وبرکاتہ. اج دا جڑا نسخہ نا میرا بے اولاد حضرات جننے بھی نا انہاں واسطے نسخہ ہے. اللہ پاک اولاد دین والا ہے, او نوازدا ہے اولاد تو. تے اسی اج تانوں اے نسخہ لگے ہاں دسن کہ بے اولاد حضرات واسطے ہے. اے جناب تسی آن کے دیکھو جی اپنے ذرا کیمرے نوں پورا لے آؤ خدا. ਅਤੇ ਇਹ ਦੇਖ ਦੱਸੀਏ ਇਹਨਾਂ ਨੂੰ ਕਿ ਇਹ ਸਫੈਦ ਮੂਸਲੀ ਹੈ ਇੰਡੀਅਨ. ਤੁਸੀਂ ਇੰਡੀਅਨ ਲੈਣੀ ਹੈ, ਪਾਕਿਸਤਾਨੀ ਸਫੈਦ ਮੂਸਲੀ ਨਹੀਂ ਲੈਣੀ. ਇੰਡੀਆ ਦੀ ਅੱਛੀ ਹੈ, ਦੱਖਣ ਹੈਦਰਾਬਾਦ ਦੀ. ਇਹ 50 ਗ੍ਰਾਮ ਲੈ ਲਓ ਤੁਸੀਂ. ਅਤੇ ਇਹ ਤੁਹਮ ਬਬੂਲ ਹੈ ਜਿਹਦੇ 'ਚ ਜਿਹਨੂੰ ਅਸੀਂ ਕਿੱਕਰ ਦੀ ਫਲੀ ਕਹਿੰਦੇ ਹਾਂ. ਇੱਕ ਮੱਚ ਇਹਨੂੰ ਕਹਿੰਦੇ ਨੇ ਤੁਹਮ ਬਬੂਲ, ਕਿੱਕਰ ਦੀ ਫਲੀ, ਜਿਹਦੇ ਵਿੱਚ ਬੀਂ ਕੋ ਨਹੀਂ ਹੁੰਦਾ. ਇਹ ਬਗੈਰ ਬੀਆਂ ਤੋਂ ਹੈ. ਜਿਹਦੇ ਵਿੱਚ ਬੀਂ ਹੋ ਗਿਆ ਉਹ ਫਲੀ ਨਿਕਾਰਾ ਹੋ ਗਈ, ਉਹ ਕਾਮਯਾਬ ਨਹੀਂ ਹੋਣ ਲੱਗੇ. ਠੀਕ ਹੈ ਜੀ. ਦੂਸਰੀ ਗੱਲ ਹੈ ਕਿ ਇਹ ਭਖੜਾ, ਇਹਨੂੰ ਅਸੀਂ ਕਹਿੰਦੇ ਹਾਂ ਗੋਖਰੋ. ਇੱਕ ਮੱਧੀ ਜ਼ਬਾਨ ਵਿੱਚ ਇਹਦਾ ਨਾਂ ਗੋਖਰੋ, ਭਖੜਾ ਜਿਹਨੂੰ ਆਖੀਦਾ ਕੰਡਿਆਂ ਵਾਲਾ. ਇਹ ਉਹ ਹੈ 50 ਗ੍ਰਾਮ, ਇਹ ਹੈ 50 ਗ੍ਰਾਮ, ਇਹ ਤੁਹਮ ਬਬੂਲ. ਅਤੇ 50 ਗ੍ਰਾਮ ਇਹ ਜਨਾਬ ਇਹ ਤੁਹਮ ਪੰਬਾ. ਤੁਹਮ ਪੰਬਾ ਉਹ ਹੈ ਜਿਹੜੇ ਵੜੇਵੇਂ ਹੁੰਦੇ ਜੇ, ਇਹਨਾਂ ਦਾ ਤੁਹਮ ਕੱਢਿਆ ਗਿਆ ਇਹਨਾਂ ਦੇ ਵਿੱਚੋਂ. ਇਹ ਜੇ ਤੁਹਮ ਪੰਬਾ. ਅਤੇ ਇਹਨਾਂ ਨੂੰ ਪਾਊਡਰ ਕਰਕੇ ਅਤੇ ਇਹ ਬੋਰ ਦੇਸੀ ਲੈਣੀ ਵੇਖਣੀ ਹੈ. ਉਹਦਾ ਤੁਸੀਂ ਅੱਧ ਪਾ ਦੁੱਧ ਲੈ ਲੈਣਾ. ਅੱਧ ਪਾ ਦੁੱਧ ਲੈ ਗਿਆ ਅਤੇ ਉਹ ਇਹਨਾਂ ਚੀਜ਼ਾਂ ਦਾ ਪਾਊਡਰ ਕਰਕੇ ਉਹ ਜਨਾਬ ਤੁਸੀਂ ਇਹਨੂੰ ਚਾਹੇ ਗੋਲੀਆਂ ਬਣਾ ਲਓ. ਚਨੇ ਦੇ ਦਾਣੇ, ਮੋਟਾ ਚਨਾ ਨਹੀਂ ਹੁੰਦਾ, ਸਫੈਦ ਚਨਾ, ਉਹਦੇ ਬਰਾਬਰ ਤੁਸੀਂ ਇਹ ਗੋਲੀਆਂ ਬਣਾ ਲਓ. ਅਤੇ ਜੇ ਗੋਲੀਆਂ ਨਹੀਂ ਬਣਾਉਣੀਆਂ ਤਾਂ ਤੁਸੀਂ ਇਹ ਸਫੂਫ ਵੀ ਖਾ ਸਕਦੇ ਹੋ ਕਰਕੇ, ਲੇਕਿਨ ਬਿਹਤਰ ਹੋਵੇਗਾ ਫਿਰ ਗੋਲੀਆਂ. ਇਨਸ਼ਾਅੱਲਾ ਤਾਲਾ ਹੁਕਮ ਅੱਲਾ ਦੇ ਨਾਲ ਜੋ ਕਰਨਾ ਮੇਰੇ ਰੱਬ ਨੇ ਕਰਨਾ ਨਾ, ਬੰਦੇ ਦੇ ਤਾਂ ਕੋਈ ਤਿਆਰ ਹੀ ਕੋਈ ਨਹੀਂ ਕੋਈ ਬਾਤ ਹੈ. ਅਤੇ ਇਨਸ਼ਾਅੱਲਾ ਤਾਲਾ ਔਲਾਦ ਨਰੀਨਾ ਲਾਪਾ ਅਤਾ ਫਰਮਾਏਗਾ. ਔਰਤ ਨੂੰ ਵੀ ਇਹ ਗੋਲੀਆਂ ਦੇਣੀਆਂ 2 ਸਵੇਰ ਅਤੇ 2 ਸ਼ਾਮ, ਦੁੱਧ ਨਾਲ, ਦੁੱਧ ਤੋਂ ਬਗੈਰ ਇਹ ਨਹੀਂ ਦੇਣੀਆਂ. ਅਤੇ ਬੰਦੇ ਨੇ ਵੀ ਖਾਣੀਆਂ ਨਾ, ਆਪ ਖੁਦ ਵੀ. ਉਹ ਜਰਾਸੀਮ ਜਿਹੜੇ ਨੇ ਉਹ ਪਰਮ ਉਹਦੇ ਪੂਰੇ ਹੋ ਜਾਣ. ਜਿਹੜੇ ਕੋਈ ਜ਼ਈਫ ਹੁੰਦੇ ਨੇ, ਐਕਟਿਵ ਨਹੀਂ ਹੁੰਦੇ, ਕੋਈ ਮੁਰਦਾ ਹੁੰਦੇ ਨੇ, ਉਹ ਜ਼ਿੰਦਾ ਹੋ ਜਾਣਗੇ ਇਨਸ਼ਾਅੱਲਾ ਤਾਲਾ. ਅਤੇ ਦੁੱਧ ਬੋਰ ਦਾ ਇਸਤੇਮਾਲ ਫਿਰ ਮੈਂ ਵਾਰ ਵਾਰ ਇਸ ਵਾਸਤੇ ਮੈਂ ਕਹਿ ਦਿੰਦਾ ਕਿ ਬੋਰ ਦਾ ਦੁੱਧ ਇਸਤੇਮਾਲ ਇਹਦੇ 'ਚ ਲਾਜ਼ਮੀ ਤੁਸੀਂ ਕਰਨਾ. ਇਹਦੇ ਨਾਲ ਕਿਉਂਕਿ ਮਾਦਾ ਤੋਲੀਦ ਵੀ ਗਾੜਾ ਹੋਣਾ, ਇਹਦੇ ਨਾਲ ਦਰਦਾਂ ਵੀ ਖਤਮ ਹੋਣੀਆਂ ਨੇ, ਪੱਠੇ ਵੀ ਠੀਕ ਹੋਣੇ ਨੇ, ਅਤੇ ਕੁੱਤੇ ਬਾਹਰ ਨੂੰ ਇਹਨੇ ਇਨਸ਼ਾਅੱਲਾ ਤਾਲਾ ਖੀਰ ਕਰ ਦੇਣਾ. ਇਹ ਕੁੱਤੇ ਬਾਹਰ ਦਾ ਖੀਰ ਨੁਸਖਾ ਜੇ ਜਿਹਦੇ 'ਚ ਫੁੱਲ ਤਾਕਤ ਹੈ. ਜਿਹੜਾ 80 ਸਾਲ ਦਾ ਬਾਬਾ ਨਾ, ਉਹ ਵੀ ਸਮਝ ਲਓ ਕਿ 20 ਸਾਲਾਂ 'ਤੇ ਆ ਜਾਣਾ ਇਨਸ਼ਾਅੱਲਾ ਤਾਲਾ. ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਇਹਨੂੰ ਸ਼ੇਅਰ ਕਰੋ. ਇਹ ਕਿਉਂਕਿ ਦੋਸਤਾਂ ਅੱਗੇ ਅਤੇ ਇਹ ਦੋਸਤਾਂ ਅੱਗੇ ਜਾਏ, ਸਾਰੇ ਦੋਸਤ ਵੀ ਤੁਹਾਡੇ ਵੇਖਣ, ਉਹ ਫੈਜ਼ਯਾਬ ਹੋਣ. ਇਹਨੂੰ ਲਾਇਕ ਵੀ ਕਰਨਾ ਜੇ ਲਾਜ਼ਮੀ. ਅਤੇ ਇਨਸ਼ਾਅੱਲਾ ਤਾਲਾ ਆਇੰਦਾ ਦੂਸਰੇ ਮਾਤਾ ਜੀ ਇਸ ਤੱਕ ਇੰਤਜ਼ਾਰ ਕਰੋ ਇਨਸ਼ਾਅੱਲਾ ਤਾਲਾ. ਖੁਦਾ ਹਾਫਿਜ਼.